ਜੀ ਆ ਲੜਾਈ ਹੋ ਰਹੀ ਆਰ ਪਾਰ ਦੀ। ਆ ਸਿਰਫ ਇੱਕ ਗਰੇਵੀ ਦੇ ਜਿਹੜੇ ਪੈਕਟ ਆ ਜਿਹੜਾ ਖਾਲੀ ਉਹਦੇ ਪਿੱਛੇ ਹੋ ਰਹੀ ਆਰ ਪਾਰ ਦੀ ਲੜਾਈ। ਦੇਖੋ ਪੂਰੀ ਆਰ ਪਾਰ ਦੀ, ਕੁਛ ਨਹੀਂ ਕਰਨਾ, ਦੋਨਾਂ ਨੇ ਇੱਕ ਦੂਜੇ ਨੂੰ ਘੂਰੀ ਜਾਣਾ, ਐਵੇਂ ਕਰੀ ਜਾਣਾ ਬਸ। ਹੈਗੇ ਭਾਈ ਭੈਣ ਨੇ ਦੋਨੋਂ, ਬਸ ਆਰ ਪਾਰ ਦੀ ਲੜਾਈ ਆ। ਦੇਖੋ ਯਾਰ ਪੂਰੀ, ਦੇਖੋ ਕਾਲੂ ਏ ਹਟ ਜਾ, ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ। ਭੋਲੀ ਇੱਧਰ ਭੋਲੀ ਵੀ ਕਿਵੇਂ ਫਿਰ, ਨਾ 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 ਨਾ, ਇਹ ਹੁਣ ਚੱਕ ਕੇ ਲੈ ਕੇ ਜਾਊਗਾ ਮੈਨੂੰ ਲੱਗਦਾ। ਉਹ ਹੋ ਗਿਆ ਪਰਾ। ਉਹ ਬਾਈ ਕਾਲੂ ਦਾ ਤੇਜ਼ ਆ ਉਹ ਬਹੁਤ। ਕਾਲੂ ਸਾਲਾ ਭੋਲੀ ਦਾ ਭੋਲੂ ਰਿਹਾ। ਆਇਆ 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 ਆਇਆ, ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ, ਕੋਈ ਨਹੀਂ ਲੈ ਲੈਂਦਾ, ਖਾਲੀ ਆ ਤਾਂ ਤੈਨੂੰ ਮੈਂ ਭਰਿਆ ਦੂੰਗਾ।